ਆ ਵੇਖੋ ਕਿਵੇਂ ਗੋਲੀਆਂ ਦੇ ਨਾਲ ਭੁੰਨਤੀ ਸਰਪੰਚ ਦੀ ਗੱਡੀ। ਸਰਪੰਚ ਗੱਡੀ ਤੇ ਜਾ ਰਿਹਾ ਸੀ ਜਿਮ। ਸੀਸੀਟੀਵੀ ਕੈਮਰੇ 'ਚ ਸਾਰੀ ਵਾਰਦਾਤ ਹੋਈ ਕੈਦ। ਤਾਂ ਦੱਸ ਦਈਏ ਕਿ ਦੋ ਹਮਲਾਵਰਾਂ ਦੇ ਵੱਲੋਂ ਸਰਪੰਚ ਦੀ ਗੱਡੀ 'ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਹਮਲਾਵਰ ਦੁਨਾਲੀ ਦੇ ਨਾਲ ਗੱਡੀ ਦੇ ਸ਼ੀਸ਼ੇ ਤੋੜਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਅਤੇ ਸਾਰੀ ਵਾਰਦਾਤ ਕੋਲ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਗੱਡੀ 'ਚ ਸਵਾਰ ਹੋ ਕੇ ਇਹ ਸਰਪੰਚ ਜਦ ਜਿੰਮ ਜਾ ਰਿਹਾ ਸੀ ਤਾਂ ਇਸਦਾ ਪਿੱਛਾ ਦੋ ਹਮਲਾਵਰ ਕਰਦੇ ਨੇ, ਪਰ ਗਨੀਮਤ ਇਹ ਰਹੀ ਕਿ ਗੋਲੀਆਂ ਚੱਲਣ ਤੋਂ ਪਹਿਲਾਂ ਸਰਪੰਚ ਗੱਡੀ 'ਚੋਂ ਨਿਕਲ ਕੇ ਜਿੰਮ ਦੇ ਵਿੱਚ ਵੜ ਜਾਂਦਾ, ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਹਮਲਾਵਰ ਗੱਡੀ 'ਚੋਂ ਉਤਰ ਕੇ ਆਉਂਦੇ ਨੇ ਅਤੇ ਇਸਦੀ ਗੱਡੀ ਦੇ ਉੱਤੇ ਤਾਬੜ ਤੋੜ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਇੱਕ ਹਮਲਾਵਰ ਜਿਸਦੇ ਕੋਲ ਦਨਾਲੀ ਫੜੀ ਹੁੰਦੀ ਹੈ ਉਹ ਗੱਡੀ ਦੇ ਸ਼ੀਸ਼ੇ ਦਨਾਲੀ ਦੇ ਨਾਲ ਤੋੜਨ ਲੱਗਦਾ ਹੈ ਅਤੇ ਫਿਰ ਇਹ ਦੋਨੋਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਜਿੰਮ ਦੇ ਵਿੱਚ ਤੜਕੇ ਤੜਕੇ ਇਹ ਵੱਡੀ ਵਾਰਦਾਤ ਹੋਈ ਹੈ ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ, ਜਿੱਥੇ ਇੱਕ ਹਮਲਾਵਰ ਦੇ ਹੱਥ ਦੇ ਵਿੱਚ ਪਿਸਟਲ ਹੁੰਦਾ ਹੈ ਜਦਕਿ ਦੂਸਰਾ ਦਨਾਲੀ ਲੈ ਕੇ ਆਉਂਦਾ ਹੈ ਅਤੇ ਦੋਨਾਂ ਦੇ ਵੱਲੋਂ ਮੌਕੇ 'ਤੇ ਸਰਪੰਚ ਦੀ ਖੜੀ ਗੱਡੀ 'ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਜਿੰਮ ਦੇ ਵਿੱਚ ਕਈ ਨੌਜਵਾਨ ਵੀ ਹੁੰਦੇ ਨੇ ਅਤੇ ਗੋਲੀਆਂ ਦੀ ਆਵਾਜ਼ ਸੁਣ ਕੇ ਉਹ ਤੁਰੰਤ ਜਿੰਮ ਦੇ ਅੰਦਰ ਵੜ ਜਾਂਦੇ ਨੇ, ਜਿਸ ਤੋਂ ਬਾਅਦ ਇਹ ਹਮਲਾਵਰ ਵੀ ਮੌਕੇ ਤੋਂ ਵਾਰਦਾਤ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਜਿਵੇਂ ਹੀ ਪੁਲਿਸ ਨੂੰ ਇਸਦੀ ਜਾਣਕਾਰੀ ਮਿਲੀ ਤੁਰੰਤ ਹਰਕਤ ਦੇ ਵਿੱਚ ਆਉਂਦੀ ਹੈ ਅਤੇ ਉਹਨਾਂ ਦੇ ਵੱਲੋਂ ਹੁਣ ਸੀਸੀਟੀਵੀ ਦੇ ਆਧਾਰ 'ਤੇ ਇਹਨਾਂ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦੋਨੋਂ ਹਮਲਾਵਰ ਮੂੰਹ ਢੱਕ ਕੇ ਆਏ ਸੀ, ਇਹਨਾਂ ਦੇ ਦੋਨਾਂ ਦੇ ਮੂੰਹ 'ਤੇ ਕੱਪੜਾ ਬੰਨਿਆ ਹੋਇਆ ਸੀ, ਜਿਸ ਕਾਰਨ ਪਹਿਚਾਣ ਕਰਨੀ ਔਖੀ ਹੈ, ਪਰ ਫਿਰ ਵੀ ਪੁਲਿਸ ਦੇ ਵੱਲੋਂ ਗੱਡੀ ਦੇ ਰਾਹੀਂ ਇਹਨਾਂ ਨੂੰ ਟਰੇਸ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਵਾਰਦਾਤ ਪਲਵਲ ਦੇ ਵਿੱਚ ਹੋਈ ਹੈ ਜਿੱਥੇ ਦੋ ਹਮਲਾਵਰਾਂ ਦੇ ਵੱਲੋਂ ਸਰਪੰਚ ਦੀ ਗੱਡੀ 'ਤੇ ਗੋਲੀਆਂ ਚਲਾਈਆਂ ਗਈਆਂ ਨੇ। ਆ ਵੇਖੋ ਕਿਵੇਂ ਗੋਲੀਆਂ ਦੇ ਨਾਲ ਭੁੰਨਤੀ ਸਰਪੰਚ ਦੀ ਗੱਡੀ। ਸਰਪੰਚ ਗੱਡੀ 'ਤੇ ਜਾ ਰਿਹਾ ਸੀ ਜਿੰਮ। ਸੀਸੀਟੀਵੀ ਕੈਮਰੇ 'ਚ ਸਾਰੀ ਵਾਰਦਾਤ ਹੋਈ ਕੈਦ। ਤਾਂ ਦੱਸ ਦਈਏ ਕਿ ਦੋ ਹਮਲਾਵਰਾਂ ਦੇ ਵੱਲੋਂ ਸਰਪੰਚ ਦੀ ਗੱਡੀ 'ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਹਮਲਾਵਰ ਦੁਨਾਲੀ ਦੇ ਨਾਲ ਗੱਡੀ ਦੇ ਸ਼ੀਸ਼ੇ ਤੋੜਦੇ ਨੇ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਅਤੇ ਸਾਰੀ ਵਾਰਦਾਤ ਕੋਲ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਗੱਡੀ 'ਚ ਸਵਾਰ ਹੋ ਕੇ ਇਹ ਸਰਪੰਚ ਜਦ ਜਿੰਮ ਜਾ ਰਿਹਾ ਸੀ ਤਾਂ ਇਸਦਾ ਪਿੱਛਾ ਦੋ ਹਮਲਾਵਰ ਕਰਦੇ ਨੇ, ਪਰ ਗਨੀਮਤ ਇਹ ਰਹੀ ਕਿ ਗੋਲੀਆਂ ਚੱਲਣ ਤੋਂ ਪਹਿਲਾਂ ਸਰਪੰਚ ਗੱਡੀ 'ਚੋਂ ਨਿਕਲ ਕੇ ਜਿੰਮ ਦੇ ਵਿੱਚ ਵੜ ਜਾਂਦਾ ਹੈ, ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਾਂ ਹਮਲਾਵਰ ਗੱਡੀ 'ਚੋਂ ਉਤਰ ਕੇ ਆਉਂਦੇ ਨੇ ਅਤੇ ਇਸਦੀ ਗੱਡੀ ਦੇ ਉੱਤੇ ਤਾਬੜ ਤੋੜ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਇੱਕ ਹਮਲਾਵਰ ਜਿਸਦੇ ਕੋਲ ਦਨਾਲੀ ਫੜੀ ਹੁੰਦੀ ਹੈ ਉਹ ਗੱਡੀ ਦੇ ਸ਼ੀਸ਼ੇ ਦਨਾਲੀ ਦੇ ਨਾਲ ਤੋੜਨ ਲੱਗਦਾ ਹੈ ਅਤੇ ਫਿਰ ਇਹ ਦੋਨੋਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਜਿੰਮ ਦੇ ਵਿੱਚ ਤੜਕੇ ਤੜਕੇ ਇਹ ਵੱਡੀ ਵਾਰਦਾਤ ਹੋਈ ਹੈ ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ, ਜਿੱਥੇ ਇੱਕ ਹਮਲਾਵਰ ਦੇ ਹੱਥ ਦੇ ਵਿੱਚ ਪਿਸਟਲ ਹੁੰਦਾ ਹੈ ਜਦਕਿ ਦੂਸਰਾ ਦਨਾਲੀ ਲੈ ਕੇ ਆਉਂਦਾ ਹੈ ਅਤੇ ਦੋਨਾਂ ਦੇ ਵੱਲੋਂ ਮੌਕੇ 'ਤੇ ਸਰਪੰਚ ਦੀ ਖੜੀ ਗੱਡੀ 'ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਜਿੰਮ ਦੇ ਵਿੱਚ ਕਈ ਨੌਜਵਾਨ ਵੀ ਹੁੰਦੇ ਨੇ ਅਤੇ ਗੋਲੀਆਂ ਦੀ ਆਵਾਜ਼ ਸੁਣ ਕੇ ਉਹ ਤੁਰੰਤ ਜਿੰਮ ਦੇ ਅੰਦਰ ਵੜ ਜਾਂਦੇ ਨੇ, ਜਿਸ ਤੋਂ ਬਾਅਦ ਇਹ ਹਮਲਾਵਰ ਵੀ ਮੌਕੇ ਤੋਂ ਵਾਰਦਾਤ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਜਿਵੇਂ ਹੀ ਪੁਲਿਸ ਨੂੰ ਇਸਦੀ ਜਾਣਕਾਰੀ ਮਿਲੀ ਤੁਰੰਤ ਹਰਕਤ ਦੇ ਵਿੱਚ ਆਉਂਦੀ ਹੈ ਅਤੇ ਉਹਨਾਂ ਦੇ ਵੱਲੋਂ ਹੁਣ ਸੀਸੀਟੀਵੀ ਦੇ ਆਧਾਰ 'ਤੇ ਇਹਨਾਂ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦੋਨੋਂ ਹਮਲਾਵਰ ਮੂੰਹ ਢੱਕ ਕੇ ਆਏ ਸੀ, ਇਹਨਾਂ ਦੇ ਦੋਨਾਂ ਦੇ ਮੂੰਹ 'ਤੇ ਕੱਪੜਾ ਬੰਨਿਆ ਹੋਇਆ ਸੀ, ਜਿਸ ਕਾਰਨ ਪਹਿਚਾਣ ਕਰਨੀ ਔਖੀ ਹੈ, ਪਰ ਫਿਰ ਵੀ ਪੁਲਿਸ ਦੇ ਵੱਲੋਂ ਗੱਡੀ ਦੇ ਰਾਹੀਂ ਇਹਨਾਂ ਨੂੰ ਟਰੇਸ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਵਾਰਦਾਤ ਪਲਵਲ ਦੇ ਵਿੱਚ ਹੋਈ ਹੈ ਜਿੱਥੇ ਦੋ ਹਮਲਾਵਰਾਂ ਦੇ ਵੱਲੋਂ ਸਰਪੰਚ ਦੀ ਗੱਡੀ 'ਤੇ ਗੋਲੀਆਂ ਚਲਾਈਆਂ ਗਈਆਂ ਨੇ।